ਸਤਿ ਸ਼੍ਰੀ ਅਕਾਲ, ਮੈਂ ਹਾਂ ਕਿਰਨ ਤੇ ਤੁਸੀਂ ਦੇਖ ਰਹੇ ਹੋ ਹੌਟ ਨਿਊਜ਼ ਇੰਡੀਆ ਟੀਵੀ। ਲੁਧਿਆਣਾ ਵਿੱਚ ਗੈਸ ਸਿਲੰਡਰ ਲੀਕ ਹੋਣ ਕਾਰਨ ਅਚਾਨਕ ਫਟ ਗਿਆ। ਪਰਿਵਾਰ ਵਾਲਿਆਂ ਮੁਤਾਬਕ ਉਹ ਸਵੇਰੇ ਹੀ ਗੈਸ ਏਜੰਸੀ ਤੋਂ ਗੈਸ ਦਾ ਸਿਲੰਡਰ ਲੈ ਕੇ ਆਏ ਸਨ ਕਿ ਅਚਾਨਕ ਲੀਕ ਹੋਣ ਕਾਰਨ ਉਸ ਵਿੱਚ ਅੱਗ ਲੱਗ ਗਈ ਅਤੇ ਸਿਲੰਡਰ ਫਟ ਗਿਆ। ਇਸ ਦੌਰਾਨ ਕਾਫੀ ਮਾਲੀ ਨੁਕਸਾਨ ਹੋਇਆ ਹੈ। ਹਾਲਾਂਕਿ ਮੁਹੱਲੇ ਵਾਲਿਆਂ ਨੇ ਹਿੰਮਤ ਕਰਕੇ ਆਪਣੇ ਪੱਧਰ ਤੇ ਪਾਣੀ ਪਾਇਆ ਅਤੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਪਰਿਵਾਰ ਵਾਲਿਆਂ ਦਾ ਅਤੇ ਲੋਕਾਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ। ਹੌਟ ਨਿਊਜ਼ ਇੰਡੀਆ ਟੀਵੀ ਦੇ ਲਈ ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ। ਕਿੱਥੋਂ ਲੈ ਕੇ ਆਏ? ਏਜੰਸੀ ਤੋਂ ਲੈ ਕੇ ਕਹਿੰਦੇ? ਏਜੰਸੀ ਤੋਂ ਲੈ ਕੇ ਹੁੰਦਾ ਜੀ। ਕਿੰਨੇ ਦਾ ਆਇਆ? 1,050 ਰੁਪਏ ਦਾ ਲਾਇਆ ਸੀਗਾ ਜੀ। ਇਹ ਬਲੈਕ 'ਚ ਲੈ ਕੇ ਆਏ? ਹਾਂਜੀ। ਕਾਪੀ ਤਾਂ ਨਹੀਂ ਲੈ ਕੇ? ਨਹੀਂ ਜੀ, ਕਾਪੀ ਉਹਨਾਂ ਦੀ ਗਵਾਚ ਗਈ ਸਰ, ਸਾਡੇ ਕੋਲ ਗਵਾਚ ਗਈ ਹੋਈ ਹੈ ਸਰ। ਅੱਛਾ ਜੀ। ਅਸੀਂ ਮੇਰੇ ਖਿਆਲ 6-5-6 ਸਾਲ ਹੀ ਹੋ ਗਿਆ ਸੀ ਬਲੈਕ 'ਚ ਯੂਜ ਕਰਦੇ ਹਾਂ। ਸਾਡਾ ਇੱਕ ਸਿਲੰਡਰ ਹੀ 3 ਮੈਂਬਰ ਆ। ਅਤੇ ਏਜੰਸੀ 'ਚੋਂ ਮਿਲਿਆ ਤੁਹਾਨੂੰ ਇਹ ਬਲੈਕ 'ਚ? ਲੈ ਕੇ ਹੁੰਦਾ ਬਲੈਕ ਸਿਲੰਡਰ। 800 ਦਾ ਸਿਲੰਡਰ ਕਿੰਨੇ 'ਚ ਮਿਲਿਆ? 1,050 ਰੁਪਏ ਦਾ ਸਿਲੰਡਰ ਮਿਲਦਾ ਜੀ ਸਾਨੂੰ। ਇਹ ਕਦੋਂ ਲੈ ਕੇ ਆਏ ਸਿਲੰਡਰ? ਕਿਦੋਂ ਲੈ ਕੇ? ਸਵੇਰੇ ਲੈ ਕੇ ਆਇਆ, 8:30 ਵਜੇ। 8:30 ਵਜੇ, ਠੀਕ ਹੈ। ਬਸ ਸਿਲੰਡਰ ਲੀਕ ਥਾ? ਸਿਲੰਡਰ ਲੀਕ ਥਾ ਨਾ। ਤੇ ਇਹਦੇ ਕੋਈ ਕਹਾਂ ਸੇ ਲਿਆ ਥਾ ਸਿਲੰਡਰ? ਕੌਣ ਸੀ ਗੈਸ ਏਜੰਸੀ ਕਾ? ਇੰਡੀਅਨ ਏਜੰਸੀ ਦਾ। ਇਹ ਕਿੱਥੇ ਹੈ? ਇੱਥੇ ਆ ਜੀ, ਮਾਨਕਵਾਲ ਗੇਟ ਤੋਂ ਅੱਗੇ ਆ ਜੀ। ਮਾਨਕਵਾਲ ਗੇਟ ਤੋਂ ਅੱਗੇ? ਹਾਂਜੀ, ਠੀਕ ਹੈ। ਕਿਦੋਂ ਲੈ ਕੇ ਆਏ ਸਿਲੰਡਰ? ਕਿੰਨਾ ਚਿਰ ਹੋ ਗਿਆ? ਇਹ ਅੱਜ ਹੀ ਲੈ ਕੇ ਆਏ। ਅੱਜ ਹੀ ਲੈ ਕੇ ਆਏ ਨੇ? ਹਾਂਜੀ, ਅੱਜ ਸਵੇਰੇ ਲੈ ਕੇ ਆਏ। ਅੱਜ ਸਵੇਰੇ ਲੈ ਕੇ ਆਏ ਨਾ, ਠੀਕ ਹੈ ਜੀ। ਭਾਜੀ ਤੁਸੀਂ ਕੀ ਦੇਖਿਆ ਮੌਕੇ ਤੇ? ਇੱਥੇ ਇਕੱਠ ਹੋਇਆ ਸੀ, ਧੂੰਆਂ ਨਿਕਲਦਾ ਸੀ, ਫਿਰ ਮੁਹੱਲੇ ਵਾਲੇ ਇਕੱਠੇ ਹੋ ਕੇ ਸਾਰੇ ਆਏ। ਠੀਕ ਹੈ ਜੀ। ਤੇ ਪਾਣੀ ਕੋਈ ਉੱਪਰੋਂ ਪਾ ਰਿਹਾ ਸੀ, ਕੋਈ ਥੱਲਿਓਂ ਪਾ ਰਿਹਾ ਸੀ, ਸਾਰੇ ਇੱਧਰੋਂ ਉੱਧਰੋਂ ਪਾਣੀ ਪਾਉਣ ਲੱਗੇ ਹੋਏ ਸੀਗੇ। ਚਲੋ ਭੱਜ ਗਏ ਇੱਧਰੋਂ, ਸਿਲੰਡਰ ਨਿਕਲਿਆ ਬਾਹਰ ਨੂੰ, ਅੱਗ ਲੱਗੀ ਆ। ਸਿਲੰਡਰ ਘੁੰਮਿਆ ਪੂਰੇ ਘਰ ਦੇ ਵਿੱਚ, ਕਵਰੇ 'ਚ ਘੁੰਮਿਆ, ਫਿਰ ਇੱਥੇ ਘੁੰਮ ਕੇ ਗਲੀ ਦੇ ਵਿੱਚ ਫਟ ਅੰਦਰ ਹੀ ਗਿਆ ਸੀਗਾ। ਫਟ ਅੰਦਰ ਹੀ ਗਿਆ? ਫਟ ਅੰਦਰ ਹੀ ਗਿਆ, ਜਦੋਂ ਪ੍ਰੈਸ਼ਰ ਬਣਿਆ ਸਿਲੰਡਰ ਦਾ, ਫਿਰ ਬਾਹਰ ਗੇਟ ਖੁੱਲ੍ਹਾ ਸੀ, ਭੱਜ ਕੇ ਪਾਣੀ ਸਿੱਟੇ ਆ ਰਹੇ, ਚੰਗੀਆਂ ਬੋਰੀਆਂ ਇਹ ਸਾਰੇ ਮੁਹੱਲੇ ਵਾਲਿਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਫਿਰ ਪਿੱਛੋਂ ਕੰਧ ਤੋੜੀ ਜਾ ਰਹੀ, ਫਿਰ ਉੱਪਰੋਂ ਲੈਂਟਰ ਦਾ ਖੱਡਾ ਖੱਡਾ ਮਾਰ ਕੇ ਉੱਪਰੋਂ ਪਾਣੀ ਪਾਇਆ, ਫਿਰ ਥੱਲੋਂ ਪਾਇਆ। ਬੈਰਿੰਗ ਸਾਰੀ ਸੜ ਗਈ ਆ ਇਹਨਾਂ ਦੀ, ਜਿਹੜੀਆਂ ਟੂਟੀਆਂ ਨੇ, ਪੈਪਾਂ ਪੂਪਾਂ। ਕੋਲ ਐਕਟਿਵਾ ਖੜੀ ਹੋਈ ਸੀ, ਐਕਟਿਵਾ ਨੂੰ ਪੂਰੀ ਅੱਗ ਲੱਗੀ, ਐਕਟਿਵਾ ਨੂੰ ਵੀ ਅੱਗ ਲੱਗੀ, ਉਹ ਬਾਹਰ ਕਰ ਸਕਦਾ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ? ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਸੀ, ਪਰ ਉਹ ਕਹਿੰਦੇ ਵੀ ਇੱਥੇ ਰਾਹ ਦੇ ਵਿੱਚ ਸੀ, ਪਰ ਉਸ ਤੋਂ ਪਹਿਲਾਂ ਬੁਝਾ ਦਿੱਤੀ ਸੀ, ਬੁਝਾ ਦਿੱਤੀ ਸੀ ਅੱਗ ਸਾਰਿਆਂ ਨੇ ਮਿਲ ਕੇ, ਪਾਣੀ ਇਲਾਕਾ ਨਿਵਾਸੀਆਂ ਨੇ ਸਾਰਿਆਂ ਨੇ ਮਿਲ ਕੇ। ਹਾਂਜੀ ਹਾਂਜੀ, ਸਾਰਿਆਂ ਨੇ ਰਲ ਕੇ।